CEN News, देश प्रदेश की ताजा तरीन खबरों के लिए CEN News को सब्सक्राइब करें और रहें पल पल की खबर से हर पल बाखबर। जिला फाजिलका के गांव गंजुआना हस्ता में आज सुबह एक पति ने अपनी पत्नी का कुल्हाड़ी से वार कर कत्ल कर दिया, जिस पर पुलिस ने आरोपी को मौके से गिरफ्तार कर मृतका की लाश को कब्जे में ले लिया है और मृतका का पोस्टमार्टम करवा कर आरोपी के विरुद्ध अधीन धारा 302 के तहत मामला दर्ज कर लिया गया है। इस बारे में मीडिया से बात करते हुए मृतका के बेटे रमनदीप व बेटी सीमा रानी ने बताया कि उनके पिता हर रोज उनकी मां से झगड़ा करते थे और उसके चलते आज सुबह 4 बजे उसने कुल्हाड़ी से वार कर सो रही उनकी माता का कत्ल कर दिया। तो उन्होंने शोर मचाया तो आस पड़ोस व उनके चाचा ने आकर उनके पिता को पकड़कर पुलिस के हवाले कर दिया। बच्चों ने बताया कि उनके पिता हर रोज उनकी मां से झगड़ा करते थे और आज सुबह उसने कुल्हाड़ी से वार कर उनकी मां को मौत के घाट उतार दिया। वहीं मृतका के पारिवारिक मेंबर जब घर शोक मनाने के लिए पहुंचे तो आरोपी के रिश्तेदारों ने उनके साथ भी बदसलूकी की और उनसे हाथापाई पर उतर आए, जिस पर उन्होंने पुलिस को कड़ी कार्रवाई करने की मांग की है। इस बारे में जानकारी देते हुए फाजिलका सब डिवीजन के DSP ने बताया कि पूरन सिंह, जो गंजुआना हसवा गांव का रहने वाला है, उसने अपनी पत्नी परमजीत कौर का आज सुबह कुल्हाड़ी से वार कर कत्ल कर दिया। पूरन सिंह, जो डिप्रेशन का शिकार रहता था और उसकी दवा भी चल रही थी, आए दिन वो अपनी पत्नी से झगड़ा भी करता था। इसी झगड़े के चलते उसने आज इस हत्या को अंजाम दिया। हमने मृतका की लाश का पोस्टमार्टम कर पारिवारिक मेंबरों के हवाले लाश कर दी है और आरोपी को पकड़कर उसके विरुद्ध अधीन धारा 302 के तहत मामला दर्ज कर लिया है। मेरी मासी अजय ने सवेरे 4 बजे इन्होंने मारती जी कुवाड़ी नाल। असि हुण मकान आए अगो गल पैंदे साडे, असि इन्हां दा की गुनाह करता बई, सारे रल के मारिया इन्होंने। रौला कुछ तो पता ही नहीं बई इन्हां दा की रौला आपस में। सारे भराए दोनों भरा कट्ठे रहिंदे ने, इन्हां भरावां भरावां दी बनदी नहीं आपस में। नाल साडी कुड़ी मारती इन्हां ने बिना फालतू, और इन्हां दे मकान आए सारे गल पैंदे ने गुत्तों। सख्त कार्रवाई करी जाए साडी इन्हां दी। भाई साहब पुछना पता नहीं किन्नी बार पंचायतां इकट्ठियां हो गईआं इन्हां दीआं। 3 बच्चे है जी साडे, इन्हां दे 2 मुंडे है कुड़ी है जी। ਮੰਗ ਤਾਂ ਇਹ ਕਰਦੇ ਜੀ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਇਹਨਾਂ 'ਤੇ। ਰਾਤ ਨੂੰ ਸੁੱਤੇ ਪਏ ਸੀ, ਰਾਤ ਨੂੰ ਡੈਡੀ ਕੁਵਾੜੀ ਚੱਕ ਕੇ ਮੰਮੀ ਨੂੰ ਮਾਰੀ ਸੀ, ਜਿਵੇਂ ਸਾਨੂੰ ਆਵਾਜ਼ ਖੜਕਾ ਸੁਣੀਤਾ, ਉਵੇਂ ਅਸੀਂ ਦੂਜਾ ਖੜਕਾ ਸੁਣੀ ਉਵੇਂ ਹੀ ਉੱਠ ਪਏ ਸੀ। ਅਤੇ ਮੁੰਡਾ ਮੇਰੇ ਪ੍ਰਾਣ ਅਤੇ ਮੇਰੇ ਚਾਚੇ ਦੋਵਾਂ ਜਣਿਆਂ ਨੇ ਕੁਵਾੜੀ ਖੋਈ, ਉਹ ਛਣਾ ਮੇਰੇ ਡੈਡੀ ਛਣਾ ਦਾ ਆਇਆ, ਮੇਰੇ ਡੈਡੀ ਕੁਵਾੜੀ ਖੋ ਕੇ ਮੁੜ ਮਾਰੀ ਸੀ, 3 ਵਾਰੀ ਮਾਰੀ ਸੀ ਜਿਹਨੇ ਜਿਹਦੇ ਨਾਲ ਸੁੱਤੇ ਪਏ ਸੀ, ਜਿਹਨੇ ਸੁੱਤੇ ਪਏ ਸੀ। ਇਹ 3:30 ਵਜੇ ਦੀ ਸੀਮਾ ਰਾਣੀ। ਅੱਜ ਪਹਿਲਾਂ ਡੈਡੀ ਨੇ ਮੰਮੀ ਨੂੰ ਕੁਵਾੜੀ ਮਾਰੀ, ਇੱਕ ਕੁਵਾੜੀ ਮਾਰੀ, ਮੇਰੇ ਨਿੱਕਾ ਬ੍ਰਦਰ ਉੱਠ ਪਿਆ ਮੁੰਡਾ, ਦੂਜੇ ਮੇਰੇ ਚਾਚੇ ਨੇ ਫੜੀ, ਪਹਿਲਾਂ ਇੱਕ ਮਾਰੀ ਪਤਾ ਨਹੀਂ ਲੱਗਾ ਮੁੰਡਾ, ਦੂਜੀ ਮਾਰੀ ਕੁਵਾੜੀ, ਉਦੋਂ ਮੇਰਾ ਉਹਨੇ ਵੱਡਾ ਵੀਰਾ ਉੱਠ ਪਿਆ। ਹਾਂਜੀ, ਵਾਧੂ ਮਾਰਦੇ ਕੁੱਟਦੇ ਸੀ, ਅਗਾਂ ਮਾਰਨ ਦੇ ਧਮਕੀਆਂ ਵੀ ਦਿੰਦੇ ਸੀ ਜੀ। ਮੈਨੂੰ ਤਾਂ ਪਤਾ ਨਹੀਂ, ਅਸੀਂ ਤਾਂ ਇੱਥੇ ਕੋਲ ਕੋਣੀ ਸਾਂ। ਅੱਗੇ 4-5 ਵਾਰੀ ਇਹਨੇ ਬਥੇਰੀ ਵਾਰੀ ਰੋਸ ਰੱਸ ਕੇ ਬੈਠੇ ਦੇ ਮਾਰੀ, ਵਾਧੂ ਵਾਰੀ ਕੁੱਟੀ ਮਾਰੀ, ਅਤੇ ਅਸੀਂ ਆਖਿਆ ਵੀ ਚੱਲ ਕੁੜੀ ਦਾ ਘਰ ਬਣਨਾ ਚਾਹੀਦਾ, ਬੱਚੇ ਸਾਂਭਣੇ ਚਾਹੀਦੇ ਨੇ। ਹੁਣ ਤਾਂ ਮੈਨੂੰ ਨਹੀਂ ਪਤਾ, ਹੁਣ ਅਸੀਂ ਤਾਂ ਉੱਥੇ ਮੌਲਵੀ ਵਾਲੇ ਰਹਿੰਦੇ ਹਾਂ, ਇਹ ਇੱਥੇ ਹੈਗੇ ਸੀ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਤਾਂ ਸੂਚਨਾ ਇਹ ਮਿਲੀ ਹੈ ਵੀ ਇਹਨਾਂ ਨੇ ਕੁੱਟ ਕੇ ਮਾਰੀ ਹੈ, ਇਹ ਪਤਾ ਨਹੀਂ ਕਿੰਨੇ ਜਣਿਆਂ ਨੇ ਰਲ ਕੇ ਮਾਰੀ ਅਤੇ ਕਿੰਨਿਆਂ ਨੇ ਨਹੀਂ ਮਾਰੀ। ਇਹ ਪਿੰਡ ਗੰਜਵਾਣਾ ਹਸਤਾ ਜੀ, ਇੱਥੇ ਇੱਕ ਪੂਰਨ ਸਿੰਘ ਸੀ, ਉਸਨੇ ਆਪਣੀ ਘਰਵਾਲੀ ਦਾ ਸਵੇਰੇ ਕੁਹਾੜੀ ਨਾਲ ਕਤਲ ਕਰ ਦਿੱਤਾ, ਅਤੇ ਉਹਦੇ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ 219 ਜਿਹੜਾ ਅੰਡਰ ਸੈਕਸ਼ਨ 302 ਦਰਜ ਕਰ ਲਿਆ, ਅਤੇ ਉਹਦੀ ਘਰਵਾਲੀ ਜਿਹੜੀ ਪਰਮਜੀਤ ਸੀ ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀ ਡੈੱਡ ਬੋਡੀ ਆ ਉਹ ਵਾਰਸ ਨੂੰ ਦੇ ਦਿੱਤੀ ਹੈ। ਕਾਰਨ ਇਹ ਸੀ, ਜਿਹੜਾ ਪੂਰਨ ਸਿੰਘ ਸੀ ਇਹ ਡਿਪਰੈਸ਼ਨ 'ਚ ਰਹਿੰਦਾ ਸੀ ਅਤੇ ਅਕਸਰ ਆਪਦੀ ਘਰਵਾਲੀ ਨਾਲ ਸ਼ਾਮ ਨੂੰ ਲੜਦਾ ਰਹਿੰਦਾ ਸੀ। ਰਾਤ ਵੀ ਇਹਦੇ ਬੇਟੇ ਗਗਨ ਦੇ ਮੁਤਾਬਕ ਵੀ ਇਹ ਘਰੇ ਸੁੱਤੇ ਸੀ ਸਵੇਰੇ, ਜਦੋਂ ਹਜੇ ਸਵੇਰੇ ਉੱਠਿਆ ਹੀ ਸੀ 4 ਵਜੇ, ਉਹਨੇ ਦੇਖਿਆ ਕਿ ਉਹਦੇ ਬਾਪ ਦੇ ਹੱਥ 'ਚ ਕੁਹਾੜੀ ਸੀ ਅਤੇ ਉਹ ਮਦਰ ਨੂੰ ਜਿਹੜਾ ਉਹ ਮਾਰ ਰਿਹਾ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਉਹਨੂੰ ਪਕੜਨ ਦੀ, ਇਤਨੀ ਦੇਰ ਦੇ ਵਿੱਚ ਉਹਦਾ ਕਤਲ ਹੋ ਗਿਆ। ਮਾਲੀ ਹਾਲਾਤ ਕੋਈ ਬਹੁਤੇ ਅੱਛੇ ਨਹੀਂ ਸੀਗੇ, ਗਰੀਬ ਪਰਿਵਾਰ ਸੀਗਾ, ਭੇਡਾਂ ਬੱਕਰੀਆਂ ਵਗੈਰਾ ਚਾਰਦਾ ਸੀ, ਉਹਦੇ ਨਾਲ ਹੀ ਆਪਦਾ ਗੁਜ਼ਾਰਾ ਕਰਦੇ ਸੀ। ਬਸ ਡਿਪਰੈਸ਼ਨ ਹੀ ਹੈ ਜੀ, ਇਹ ਜਿਹੜਾ ਬੰਦਾ ਉਹਦੇ ਘਰ ਵਾਲਾ ਸੀਗਾ ਪਰਮਜੀਤ ਦੇ ਮਾਰਨ ਵਾਲਾ,
ਇਹ ਕਾਫੀ 10-12 ਸਾਲ ਤੋਂ ਥੋੜਾ ਦਿਮਾਗੀ ਪਰੇਸ਼ਾਨ ਸੀ ਤੇ ਦਵਾਈ ਚੱਲ ਰਹੀ ਸੀ ਇਹਦੀ ਉਹ ਸਰਦਾ ਡਿਪਰੈਸ਼ਨ ਚ ਇਹ ਨੇ ਜਿਹੜਾ ਕਰਤਾ ਨਹੀਂ ਭੱਜਿਆ ਨਹੀਂ ਉੱਥੇ ਸੀ ਫਿਰ ਇਹਦੇ ਫੈਮਿਲੀ ਮੈਂਬਰ ਉੱਥੇ ਮੌਕੇ 'ਤੇ ਸੀ ਉਹਨਾਂ ਨੇ ਫਿਰ ਇਹਨੂੰ ਪਕੜ ਲਿਆ ਸੀ ਹਾਂਜੀ ਇਹਦੀ ਅਰੈਸਟ ਹੋ ਚੁੱਕੀ